ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ ਅਤੇ ਭਰਾਵੋ, ਕੁਝ ਬੇਨਤੀਆਂ ਕਰਨੀਆਂ ਸਨ। ਪਿਛਲੇ 15-20 ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਬਹੁਤ ਵਿਗੜਿਆ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਨਿਰਾਦਰ ਕੀਤਾ ਗਿਆ, ਅਤੇ ਜਦੋਂ ਇਹ ਸਿੱਖ ਸੰਗਤਾਂ ਉੱਥੇ ਸ਼ਾਂਤਮਈ ਢੰਗ ਦੇ ਨਾਲ ਪਾਠ ਕਰ ਰਹੀਆਂ ਸਨ, ਪ੍ਰੋਟੈਸਟ ਕਰ ਰਹੀਆਂ ਸਨ ਅਤੇ ਮੰਗ ਕਰ ਰਹੀਆਂ ਸਨ ਕਿ ਇਹਦੇ ਬਾਰੇ ਕੁਝ ਕੀਤਾ ਜਾਵੇ, ਅਤੇ ਪੁਲਿਸ ਨੇ ਬਹੁਤ ਹੀ ਨਿੰਦਕਯੋਗ ਕਦਮ ਚੁੱਕੇ ਕਿ ਉੱਥੇ ਫਾਇਰਿੰਗ ਕੀਤੀ ਔਰ 2 ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਔਰ ਕਈਆਂ ਨੂੰ ਜ਼ਖਮੀ ਕਰ ਦਿੱਤਾ। ਪਰ ਜਿਹੜੀ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਪੰਜਾਬ ਸਰਕਾਰ ਅਤੇ ਅਕਾਲੀ ਗਵਰਨਮੈਂਟ ਅਤੇ SGPC ਵੱਲੋਂ ਵੀ ਕੋਈ ਅਜਿਹੇ ਕਦਮ ਨਹੀਂ ਚੁੱਕੇ ਗਏ ਜਿਸ ਨਾਲ ਕਿ ਸਿੱਖਾਂ ਦੇ ਜੋ ਮਨਾਂ ਨੂੰ ਠੇਸ ਪਹੁੰਚੀ ਸੀ ਉਸ ਨੂੰ ਕੋਈ ਰਾਹਤ ਮਿਲਦੀ। ਸੋ ਇੱਕ ਬੜਾ ਇੱਕ ਪ੍ਰੋਵੋਕੇਟਿਵ ਇਹ ਮਾਹੌਲ ਬਣਿਆ ਰਿਹਾ ਹੈ ਹੁਣ ਤੱਕ। ਪਰ ਇੱਕ ਚੀਜ਼ ਜਿਹੜੀ ਸਾਹਮਣੇ ਦੇਖਣ ਨੂੰ ਮਿਲੀ ਹੈ ਕਿ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਿਹੜੀਆਂ ਸਿੱਖ ਸੰਗਤਾਂ ਨੇ ਬੜੇ ਸ਼ਾਂਤਮਈ ਢੰਗ ਦੇ ਨਾਲ ਆਪਣੀਆਂ ਭਾਵਨਾਵਾਂ ਨੂੰ ਉਹਦਾ ਪ੍ਰਦਰਸ਼ਨ ਕੀਤਾ ਹੈ, ਅਤੇ ਇਹ ਦੁਨੀਆ ਦੇ ਸਾਹਮਣੇ ਇੱਕ ਬਹੁਤ ਵੱਡਾ ਜਿਹੜਾ ਟੈਸਟ ਪਾਸ ਕੀਤਾ ਹੈ। ਔਰ ਇਸ ਡਿਫੀਕਲਟ ਪੀਰੀਅਡ ਦੇ ਵਿੱਚ ਵੀ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ। ਸੋ ਮੈਂ ਸਮਝਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਅਗਲੇ 10-15 ਦਿਨ ਨੇ ਉਹ ਵੀ ਬੜੇ ਟੈਸਟਿੰਗ ਵਾਲੇ ਨੇ, ਕਿਉਂਕਿ ਅਸੀਂ ਜਿਹੜੀਆਂ ਕੁਝ ਜਿਹੜੀਆਂ ਮੰਗਾਂ ਨੇ ਸਾਡੀਆਂ ਸਰਕਾਰ ਪ੍ਰਤੀ ਕਿ ਪੁਲਿਸ ਨੂੰ ਸਜ਼ਾ ਮਿਲੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਜਿਨ੍ਹਾਂ ਨੇ ਇਸ ਤਰ੍ਹਾਂ ਨਿਰਾਦਰ ਕੀਤਾ, ਅਸਲੀ ਦੋਸ਼ੀਆਂ ਨੂੰ ਪਕੜਿਆ ਜਾਵੇ ਅਤੇ ਜਿਹੜੇ ਬੇਕਸੂਰ ਲੋਕ ਫੜੇ ਗਏ ਨੇ ਉਹਨਾਂ ਨੂੰ ਛੱਡਿਆ ਜਾਵੇ, ਅਤੇ ਖਾਸ ਕਰਕੇ ਜਥੇਦਾਰ ਅਕਾਲ ਤਖ਼ਤ ਅਤੇ ਹੋਰ ਜਥੇਦਾਰ ਜਿਨ੍ਹਾਂ ਨੇ ਗਲਤ ਫੈਸਲੇ ਕੀਤੇ ਉਹ ਰਿਜ਼ਾਈਨ ਕਰਨ। ਇਹ ਜਿਹੜੇ ਕਈ ਇੱਦਾਂ ਦੇ ਜਿਹੜੇ ਮੁੱਦੇ ਨੇ ਇਹਨਾਂ ਨੂੰ ਜੇ ਅਸੀਂ ਕਿਸੇ ਰਾਈਟ ਕੰਕਲੂਜਨ ਤੱਕ ਪਹੁੰਚਾਉਣਾ ਹੈ ਤਾਂ ਇਸ ਲਈ ਜ਼ਰੂਰੀ ਹੈ ਕਿ ਜਿਹੜਾ ਸ਼ਾਂਤਮਈ ਢੰਗ ਰੱਖਿਆ ਜਾਵੇ, ਅਤੇ ਜਿਹੜੀ ਸੁਚੱਜੀ ਲੀਡਰਸ਼ਿਪ ਇੱਕ ਸਮੇਂ ਦੀ ਲੋੜ ਮੁਤਾਬਕ ਉੱਭਰ ਕੇ ਆਈ ਹੈ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਭਾਈ ਪੰਥਪ੍ਰੀਤ ਸਿੰਘ ਅਤੇ ਹੋਰ ਵੀ ਜਿਹੜੇ ਪ੍ਰਚਾਰਕ ਸ਼੍ਰੇਣੀ ਨੇ ਜਿਹੜੇ ਪੜ੍ਹੇ ਲਿਖੇ ਨੇ, ਕਾਫੀ ਉਹਨਾਂ ਦੇ ਯੋਗਦਾਨ ਰਿਹਾ ਹੈ। ਸੋ ਉਹਨਾਂ ਦੀ ਲੀਡਰਸ਼ਿਪ ਦੇ ਥੱਲੇ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਉਭਾਰ ਸਕੀਏ। ਅਤੇ ਨਾਲ ਦੀ ਨਾਲ ਮੈਂ ਬੇਨਤੀ ਕਰਾਂਗਾ ਕਿ ਅਸੀਂ ਕੋਈ ਜਲਦਬਾਜ਼ੀ ਦੇ ਨਾਲ ਕੋਈ ਇੱਦਾਂ ਦੇ ਕਦਮ ਨਾ ਚੁੱਕੀਏ ਜਿਹਦੇ ਲਈ ਅਜਿਹੀ ਫੋਰਸ ਨੂੰ ਕੋਈ ਐਕਸਕਿਊਜ਼ ਮਿਲ ਸਕੇ ਕਿ ਉਹ ਸਿੱਖਾਂ ਨੂੰ ਹੋਰ ਨੁਕਸਾਨ ਪਹੁੰਚਾ ਸਕਣ ਅਤੇ ਸਾਡੇ ਨੌਜਵਾਨਾਂ ਨੂੰ ਹੋਰ ਜ਼ਲੀਲ ਕੀਤਾ ਜਾਵੇ ਜਾਂ ਉਹਨਾਂ ਨੂੰ ਪਕੜਿਆ ਜਾਵੇ ਜਾਂ ਉਹਨਾਂ ਨੂੰ ਮਾਰਿਆ ਜਾਵੇ। ਸੋ ਇਹ ਬਹੁਤ ਹੀ ਸਾਡੇ ਲਈ ਜ਼ਰੂਰੀ ਹੈ। ਅਤੇ ਨਾਲ ਦੀ ਨਾਲ ਮੈਂ ਬੇਨਤੀ ਕਰਾਂਗਾ ਕਿ ਜਿੰਨੀਆਂ ਵੀ ਬਾਹਰਲੀਆਂ ਸਿੱਖ ਸੰਗਤਾਂ ਨੇ ਇਸ ਵੀਕਐਂਡ ਦੇ ਉੱਤੇ ਕਈ ਥਾਂ 'ਤੇ ਮੀਟਿੰਗਸ ਹੋਣ ਜਾ ਰਹੀਆਂ ਨੇ, ਕਈ ਅਸੀਂ ਫੈਸਲੇ ਕਰਨਾ ਚਾਹੁੰਦੇ ਹਾਂ, ਨਾਲ ਆਪਣੇ ਆਪ ਨੂੰ ਔਰਗਨਾਈਜ਼ ਕਰਨਾ ਚਾਹੁੰਦੇ ਹਾਂ, ਉਸ ਦੌਰਾਨ ਵੀ ਜਿਹੜਾ ਪ੍ਰੋਸੈਸ ਹੈ ਆਪਸ ਮਿਲ ਬੈਠਣ ਦਾ ਉਹਦੇ ਵਿੱਚ ਟੋਲਰੈਂਸ ਐਕਸੈਪਟੈਂਸ ਇੱਕ ਸਾਡਾ ਮੁੱਖ ਮੁੱਦਾ ਹੋਣਾ ਚਾਹੀਦਾ ਹੈ। ਵੀ ਮਸਟ ਨਾਟ ਡਿਸਰਿਸਪੈਕਟ ਈਚ ਅਦਰ, ਤਾਂ ਕਿ ਅਸੀਂ ਸਿਰ ਜੋੜ ਕੇ ਕੌਮ ਨੂੰ ਇਸ ਸਹੀ ਦਿਸ਼ਾ ਵੱਲ ਲਿਜਾ ਸਕੀਏ। ਇਹ ਇਸ ਵੇਲੇ ਸਮੇਂ ਦੀ ਲੋੜ ਹੈ, ਮੰਗ ਹੈ। ਅਤੇ ਮੈਂ ਇਹ ਵੀ ਬੇਨਤੀ ਕਰਾਂ ਕਿ ਜੋ ਵੀ ਕਦਮ ਚੁੱਕਣੇ ਨੇ, 1 ਸਾਲ ਬਾਅਦ ਸਿੱਖ ਕੌਮ ਦਾ ਕੀ ਰੂਪ ਰੇਖਾ ਹੋਣੀ ਚਾਹੀਦੀ ਹੈ, 5 ਸਾਲ ਬਾਅਦ ਕੀ ਹੋਣੀ ਚਾਹੀਦੀ ਹੈ, 10 ਸਾਲ ਬਾਅਦ ਕੀ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਹੈ ਆਸਾ ਦੀ ਵਾਰ ਦੇ ਵਿੱਚ, ਦੇ ਲੰਮੀ ਨਜ਼ਰ ਨਿਹਾਲੀ ਹੈ, ਕਿ ਅਸੀਂ ਕਿਸ ਤਰ੍ਹਾਂ ਲੰਮੀ ਸੋਚ ਰੱਖ ਕੇ ਅੱਜ ਦੇ ਮੁੱਦਿਆਂ ਦੇ ਉੱਤੇ ਵੀ ਕੰਮ ਕਰੀਏ ਅਤੇ ਨਾਲ ਦੀ ਨਾਲ ਜਿਹੜਾ ਫਿਊਚਰ ਹੈ ਉਸਨੂੰ ਕਿਸ ਤਰ੍ਹਾਂ ਅਸੀਂ ਉਜਲਾ ਬਣਾ ਸਕੀਏ, ਉਹਦੇ ਬਾਰੇ ਕੀ ਕਦਮ ਚੁੱਕੇ ਜਾਣ। ਇਹ ਸਾਰੇ ਢੰਗ ਦੇ ਵਿੱਚ ਜਿਹੜਾ ਪ੍ਰੋਸੈਸ ਹੈ ਉਹ ਬੜਾ ਐਕਸੈਪਟੈਂਸ ਵਾਲਾ, ਮਿਲ ਬੈਠਣ ਵਾਲਾ, ਸਿਰ ਜੋੜਨ ਵਾਲਾ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਮੇਰੀਆਂ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।